ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਇਹ ਨਿੰਬੂ ਦੀ ਚਟਨੀ। 1 ਕਿਲੋ ਨਿੰਬੂ ਵਿੱਚ 2 ਜਾਰ ਭਰ ਕੇ ਚਟਨੀ ਰੈਡੀ ਹੋ ਜਾਂਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਇਹਦੇ ਵਿੱਚ 10 ਮਿੰਟ ਲੱਗਦੇ ਨੇ ਬਣਾਉਣ ਵਿੱਚ, ਪਰ ਜਿਹੜਾ ਟੇਸਟ ਹੈ ਤੁਸੀਂ ਪੁੱਛੋ ਹੀ ਨਾ। ਖੱਟੀ, ਮਿੱਠੀ, ਤਿੱਖੀ ਸਾਰੇ ਸਵਾਦ ਇੱਕੋ ਚਟਨੀ ਵਿੱਚ ਮਿਲ ਜਾਂਦੇ ਨੇ ਤੇ ਪੂਰਾ ਸਾਲ 2 ਸਾਲ ਕਿੰਨੇ ਵੀ ਸਾਲ ਤੁਸੀਂ ਚਲਾ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਇਹਦੇ ਵਿੱਚ ਅਸੀਂ ਨਾ ਤਾਂ ਕੋਈ ਆਇਲ ਇਸਤੇਮਾਲ ਕਰਾਂਗੇ, ਨਾ ਹੀ ਕੋਈ ਹੋਰ ਪ੍ਰੀਜ਼ਰਵੇਟਿਵ ਦਾ ਯੂਜ਼ ਕਰਾਂਗੇ। ਤੇ ਇੱਥੇ ਇੰਗਰੀਡੀਐਂਟਸ ਵੇਖ ਲਾਂਗੇ। ਇੱਥੇ ਲਿੱਤੇ ਨੇ 1 ਕਿਲੋ ਜਿੰਨੇ ਨਿੰਬੂ। ਇਹ ਜਿਹੜੇ ਨਿੰਬੂ ਨੇ ਉਹ ਬਿਲਕੁਲ ਫਰੈਸ਼ ਹੋਣੇ ਚਾਹੀਦੇ ਨੇ ਤੇ ਧੋ ਕੇ ਚੰਗੀ ਤਰ੍ਹਾਂ ਸੁਖਾ ਲੈਣੇ ਨੇ। ਤੇ ਇਸ ਤਰੀਕੇ ਨਾਲ ਖਰਾਬ ਨਿੰਬੂ ਬਿਲਕੁਲ ਨਹੀਂ ਲੈਣਾ। ਕੋਈ ਵੀ ਨਿੰਬੂ ਹੋਵੇ ਉਹਨੂੰ ਸਾਈਡ 'ਤੇ ਕੱਟ ਦੇਣਾ, ਕੱਟ ਕੇ ਵੀ ਯੂਜ਼ ਨਹੀਂ ਕਰਨਾ। ਨਿੰਬੂ ਬਿਲਕੁਲ ਸੁੱਕੇ ਹੋਏ ਹੋਣੇ ਚਾਹੀਦੇ ਨੇ। ਤੇ ਮਿੱਠਾ ਲਿੱਤਾ ਇੱਥੇ ਮੈਂ 300 ਗ੍ਰਾਮ ਚੀਨੀ ਤੇ 200 ਗ੍ਰਾਮ ਗੁੜ। ਤੁਸੀਂ ਚਾਹੋ ਤੇ ਗੁੜ ਦਾ ਖਾਲੀ ਇਸਤੇਮਾਲ ਕਰ ਸਕਦੇ ਹੋ ਜਾਂ ਫਿਰ ਖਾਲੀ ਚੀਨੀ ਦਾ ਵੀ ਇਸਤੇਮਾਲ ਕਰ ਸਕਦੇ ਹੋ, ਬਟ ਇਸ ਤਰੀਕੇ ਨਾਲ ਬਹੁਤ ਹੀ ਚੰਗਾ ਟੇਸਟ ਆਉਂਦਾ ਹੈ। ਤੇ ਮਸਾਲਿਆਂ ਵਿੱਚ 2 ਚਮਚ ਸੌਂਫ, 2 ਚਮਚ ਜਿੰਨਾ ਸੁੱਕਾ ਧਨੀਆ, ਸਾਬੁਤ ਧਨੀਆ, 1 ਵੱਡਾ ਚਮਚ ਜੀਰਾ, 1 ਛੋਟਾ ਚਮਚ ਜਿੰਨੀਆਂ ਕਾਲੀਆਂ ਮਿਰਚਾਂ ਤੇ ਹੀਂਗ ਇੱਥੇ ਲਿੱਤੀ ਹੈ ਮੈਂ 1/4 ਚਮਚ। ਹੀਂਗ ਬਹੁਤ ਹੀ ਵਧੀਆ ਕੰਮ ਕਰਦੀ ਹੈ। ਤੇ ਇੱਥੇ ਅਜਵਾਇਨ ਵੀ ਲਿੱਤੀ ਹੈ। ਇਹ ਦੋਵੇਂ ਚੀਜ਼ਾਂ ਤੁਸੀਂ ਜ਼ਰੂਰ ਐਡ ਕਰਨਾ। ਇਹਦੇ ਨਾਲ ਜਿਹੜੀ ਨਿੰਬੂ ਦੀ ਚਟਨੀ ਉਹਦਾ ਸਵਾਦ ਤਾਂ ਵੱਧਦਾ ਹੀ ਹੈ, ਨਾਲੋਂ ਨਾਲ ਉਹ ਬਹੁਤ ਹੀ ਜ਼ਿਆਦਾ ਡਾਈਜੈਸ਼ਨ ਵਿੱਚ ਹੈਲਪ ਕਰਦੀ ਹੈ। ਤੇ ਇੱਥੇ 1 ਵੱਡਾ ਚਮਚ ਜਿੰਨੀਆਂ ਲਾਲ ਮਿਰਚਾਂ, ਇਹ ਮੈਂ ਦੇਗੀ ਮਿਰਚ ਲਿੱਤੀ ਹੈ ਤੇ ਸੁੱਕੀਆਂ ਲਾਲ ਮਿਰਚਾਂ ਵੀ ਲਿੱਤੀਆਂ ਨੇ 7 ਤੋਂ 8। ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਚਾਹੋ ਤੇ ਤਿੱਖੀਆਂ ਵਾਲੀਆਂ ਲਾਲ ਮਿਰਚਾਂ ਯੂਜ਼ ਕਰ ਸਕਦੇ ਹੋ। ਕਾਲਾ ਨਮਕ 1.5 ਵੱਡਾ ਚਮਚ ਤੇ 2 ਚਮਚ ਜਿਹੜਾ ਹੈ ਉਹ ਨੋਰਮਲ ਵਾਲਾ ਨਮਕ ਲਿੱਤਾ ਹੈ, ਸੇਂਦਾ ਨਮਕ ਜਿਹੜਾ ਹੁੰਦਾ ਹੈ। ਤੇ ਹੁਣ ਅਸੀਂ ਮਸਾਲਾ ਰੈਡੀ ਕਰਾਂਗੇ। ਮਸਾਲਾ ਰੈਡੀ ਕਰਨ ਵਾਸਤੇ ਬਿਲਕੁਲ ਲੋ ਫਲੇਮ 'ਤੇ ਭੁੰਨਣਾ ਹੈ। ਤੇ ਇੱਥੇ ਮੈਂ ਲਿੱਤੇ ਨੇ ਸੌਂਫ ਨੂੰ 1 ਮਿੰਟ ਵਾਸਤੇ ਭੁੰਨਾਂਗੇ ਬਿਲਕੁਲ ਲੋ ਫਲੇਮ 'ਤੇ। ਤੇ ਨਾਲ ਹੀ ਅਸੀਂ ਸੁੱਕਾ ਧਨੀਆ, ਅਜਵੈਨ ਤੇ ਜੀਰਾ ਐਡ ਕਰ ਦਾਂਗੇ। ਤੇ ਸੁੱਕੀਆਂ ਲਾਲ ਮਿਰਚਾਂ ਜਿਹੜੀਆਂ ਨੇ ਉਹਨਾਂ ਦੀਆਂ ਡੰਡੀਆਂ ਤੋੜ ਕੇ ਮੈਂ ਐਡ ਕਰ ਦਿੱਤੀਆਂ ਨੇ। ਡੰਡੀਆਂ ਨਾਲ ਜਿਹੜਾ ਹੈ ਸਵਾਦ ਖਰਾਬ ਹੁੰਦਾ ਹੈ। ਤੇ ਇੱਥੇ ਐਡ ਕੀਤੀਆਂ ਨੇ ਕਾਲੀਆਂ ਮਿਰਚਾਂ। ਤੇ ਸਾਰੇ ਮਸਾਲੇ ਬਿਲਕੁਲ ਲੋ ਫਲੇਮ 'ਤੇ ਭੁੰਨੇ ਨੇ। ਜੇ ਤੁਸੀਂ ਫਲੇਮ ਹਾਈ ਰੱਖੋਗੇ ਤਾਂ ਮਸਾਲੇ ਸੜ ਜਾਣਗੇ ਤੇ ਚਟਨੀ ਦਾ ਸਵਾਦ ਵੀ ਖਰਾਬ ਹੋ ਜਾਏਗਾ। ਤੁਸੀਂ ਇਸ ਨੂੰ ਨਿੰਬੂ ਦਾ ਅਚਾਰ, ਨਿੰਬੂ ਦੀ ਚਟਨੀ ਕੁਝ ਵੀ ਕਹਿ ਸਕਦੇ ਹੋ। ਬਸ ਤਿਆਰ ਹੋਣ ਵਿੱਚ ਥੋੜ੍ਹਾ ਟਾਈਮ ਲੱਗਦਾ ਹੈ, ਬਣਾਉਣ ਵਿੱਚ ਤਾਂ 10 ਹੀ ਮਿੰਟ ਲੱਗਦੇ ਨੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਲੋ ਫਲੇਮ 'ਤੇ ਬਿਲਕੁਲ ਮਾੜਾ ਹਿਲਾ ਕੇ ਮੈਂ ਇੱਥੇ ਮਸਾਲਾ ਜਿਹੜਾ ਹੈ ਉਹ ਰੈਡੀ ਕਰ ਰਹੀ ਹਾਂ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਅਸੀਂ ਇਹਨੂੰ ਠੰਡਾ ਕਰਕੇ ਫਿਰ ਪੀਸਾਂਗੇ। ਤੇ ਇੱਥੇ ਮਸਾਲੇ ਦੇ ਭੁੰਨਣ ਦੀ ਖੁਸ਼ਬੂ ਆਉਣ ਲੱਗੀ ਹੈ। ਜਿਵੇਂ ਮਿਰਚਾਂ ਭੁੰਨ ਜਾਣਗੀਆਂ ਤੁਹਾਡਾ ਮਸਾਲਾ ਰੈਡੀ ਹੁੰਦਾ ਜਾਏਗਾ। ਤੇ ਇੱਥੇ ਮਸਾਲੇ ਜਿਹੜੇ ਨੇ ਉਹ ਭੁੰਨ ਕੇ ਰੈਡੀ ਨੇ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚੰਗੀ ਤਰ੍ਹਾਂ ਭੁੰਨ ਚੁੱਕੀਆਂ ਨੇ ਤੇ ਮੈਂ ਇਹਨਾਂ ਨੂੰ ਠੰਡਾ ਕਰ ਲਿੱਤਾ ਹੈ। ਤੇ ਮਿਕਸੀ ਦੇ ਜਾਰ ਵਿੱਚ ਪਾ ਕੇ ਅਸੀਂ ਇਹਨੂੰ ਕ੍ਰਸ਼ ਕਰ ਲਾਂਗੇ। ਕ੍ਰਸ਼ ਕਰਨ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਕਰਨਾ ਹੈ, ਤਾਂ ਇਸ ਵਾਸਤੇ ਮੈਂ ਇਹਨਾਂ ਨੂੰ ਸਾਈਡ 'ਤੇ ਰੱਖ ਦਾਂਗੀ ਤੇ ਬਾਕੀ ਤਿਆਰੀ ਕਰ ਲਾਂਗੀ। ਤੇ ਸਭ ਤੋਂ ਪਹਿਲਾਂ ਅਸੀਂ ਨਿੰਬੂ ਲਵਾਂਗੇ ਤੇ ਨਿੰਬੂ ਜਿਹੜੇ ਨੇ ਉਹਨਾਂ ਦੇ ਬੀਜ ਕੱਢਣੇ ਨੇ। ਜੇ ਤੁਸੀਂ ਬੀਜ ਇਸੇ ਵਿੱਚ ਐਡ ਕਰਦੇ ਤਾਂ ਜਿਹੜੀ ਚਟਨੀ ਹੈ ਉਹ ਕੌੜੀ ਹੋ ਜਾਂਦੀ ਹੈ, ਕੜਵੀ ਹੋ ਜਾਂਦੀ ਹੈ। ਤੇ ਇਸ ਵਾਸਤੇ ਪਹਿਲਾਂ ਮੈਂ ਇਹਨਾਂ ਦੇ ਬੀਜ ਕੱਢਾਂਗੀ ਤੇ ਜਿਹੜਾ ਰਸ ਥੋੜ੍ਹਾ ਨਿਕਲੇਗਾ ਉਹਨੂੰ ਵੀ ਚਟਨੀ ਵਿੱਚ ਇਸਤੇਮਾਲ ਕਰ ਸਕਦੇ ਹੋ ਤੁਸੀਂ। ਤੇ ਇਸ ਤਰੀਕੇ ਨਾਲ ਛੋਟੇ ਟੁਕੜਿਆਂ ਵਿੱਚ ਕੱਟ ਕੇ ਇਸ ਦੇ ਜਿਹੜੇ ਬੀਜ ਨੇ ਉਹਨਾਂ ਨੂੰ ਸਾਈਡ 'ਤੇ ਰੱਖ ਦਾਂਗੇ। ਉਹਨਾਂ ਦਾ ਇਸਤੇਮਾਲ ਨਹੀਂ ਕਰਨਾ ਅਸੀਂ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਮੈਂ ਨਿੰਬੂ ਨੂੰ ਇਸ ਤਰੀਕੇ ਨਾਲ ਚੌਪ ਕਰ ਰਹੀ ਹਾਂ। ਐਕਚੁਅਲੀ ਛਿਲਕੇ ਨਾਲ ਬਣਨੀ ਹੈ ਚਟਨੀ ਤਾਂ ਕੋਈ ਪ੍ਰੋਬਲਮ ਨਹੀਂ ਹੈ, ਬਸ ਬੀਜ ਨਹੀਂ ਹੋਣੇ ਚਾਹੀਦੇ ਨੇ। ਛਿਲਕਾ ਥੋੜ੍ਹੇ ਟਾਈਮ ਵਿੱਚ ਗਲ ਕੇ ਬਿਲਕੁਲ ਸੌਫਟ ਤੇ ਟੇਸਟ ਜਿਹੜਾ ਹੈ ਉਹ ਚੇਂਜ ਹੋ ਜਾਂਦਾ ਹੈ। ਇੱਥੇ ਸਾਰੇ ਨਿੰਬੂ ਜਿਹੜੇ ਨੇ ਮੈਂ ਇਸ ਤਰੀਕੇ ਨਾਲ ਰੈਡੀ ਕਰ ਲਾਂਗੀ। ਬਸ ਧਿਆਨ ਰੱਖਣਾ ਹੈ ਕਿ ਬੀਜ ਨਹੀਂ ਹੋਣੇ ਚਾਹੀਦੇ ਨੇ। ਤੇ ਇਹ ਜਿਹੜਾ ਵਾਈਟ ਵਾਲਾ ਪਾਰਟ ਹੈ ਇਹ ਵੀ ਤੁਸੀਂ ਨਿਕਾਲ ਦੇਣਾ ਹੈ ਚੰਗੀ ਤਰੀਕੇ ਨਾਲ। ਤੁਸੀਂ ਵੇਖ ਸਕਦੇ ਹੋ ਮੈਂ ਕਿਸ ਤਰੀਕੇ ਨਾਲ ਨਿਕਾਲ ਰਹੀ ਹਾਂ। ਤੇ ਇਹ ਬੀਜ ਤੇ ਇਹ ਵਾਈਟ ਪਾਰਟ ਨਾਲ ਚਟਨੀ ਜਿਹੜੀ ਹੈ ਉਹ ਕੌੜੀ ਹੋ ਜਾਂਦੀ ਹੈ। ਤੇ ਇੱਥੇ ਜਿਹੜੇ ਵੀ ਛੋਟੇ ਬੜੇ ਬੀਜ ਨੇ ਉਹ ਚੰਗੀ ਤਰ੍ਹਾਂ ਸਾਈਡ 'ਤੇ ਨਿਕਾਲ ਦਾਂਗੇ। ਧਿਆਨ ਨਾਲ ਕੱਢਣੇ ਨੇ ਕਿਉਂਕਿ ਬੀਜ ਜਿਹੜੇ ਨੇ ਉਹ ਚਟਨੀ ਨੂੰ ਬਿਲਕੁਲ ਕੌੜਾ ਕਰ ਦਿੰਦੇ ਨੇ। ਤੇ ਇੱਥੇ ਮੈਂ ਸਾਰੇ ਨਿੰਬੂ ਜਿਹੜੇ ਨੇ ਉਹ ਰੈਡੀ ਕਰ ਲਏ ਨੇ। ਤੇ ਇੱਥੇ ਜਿਹੜਾ ਨਿੰਬੂ ਰਸ ਹੈ ਇਹਨੂੰ ਛਾਣ ਕੇ ਅਸੀਂ ਯੂਜ਼ ਕਰਾਂਗੇ। ਤੇ ਹੁਣ ਜਿਹੜੇ ਨਿੰਬੂ ਨੇ ਉਹਨਾਂ ਨੂੰ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਕੇ ਚੰਗੀ ਤਰ੍ਹਾਂ ਪੀਸ ਲੈਣਾ ਹੈ। ਛਿਲਕੇ ਨਾਲ ਹੀ ਪੀਸਣਾ ਹੈ।
ਇਸੇ ਵਾਸਤੇ ਇਸ ਚਟਨੀ ਨੂੰ ਰੈਡੀ ਹੋਣ ਵਿੱਚ ਟਾਈਮ ਲੱਗਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਛਿਲਕਾ ਤੇ ਨਿੰਬੂ ਚੰਗੀ ਤਰ੍ਹਾਂ ਪਿਸ ਗਏ ਨੇ ਤੇ ਬਾਕੀ ਜਿਹੜੇ ਨੇ ਉਹਨਾਂ ਨੂੰ ਵੀ ਪੀਸ ਕੇ ਰੈਡੀ ਕਰ ਲਾਂਗੇ। ਤੇ ਹੁਣ ਅਸੀਂ ਬਾਕੀ ਦੀ ਤਿਆਰੀ ਕਰਾਂਗੇ। ਜਿਹੜਾ ਵੀ ਬਾਉਲ ਤੁਸੀਂ ਚਟਨੀ ਰੈਡੀ ਕਰਨ ਵਾਸਤੇ ਲੈਣਾ ਹੈ ਉਹ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਮੈਂ ਇੱਥੇ ਕਾਂਚ ਦਾ ਬਾਉਲ ਲਿੱਤਾ ਹੈ, ਤੁਸੀਂ ਪਲਾਸਟਿਕ ਦਾ ਵੀ ਯੂਜ਼ ਕਰ ਸਕਦੇ ਹੋ ਬਟ ਕਾਂਚ ਦਾ ਬੈਸਟ ਰਹਿੰਦਾ ਹੈ। ਤੇ ਇੱਥੇ ਸਾਰੇ ਜਿਹੜੇ ਨਿੰਬੂ ਨੇ ਉਹ ਪੀਸ ਲਿੱਤੇ ਨੇ ਮੈਂ। ਜਿਹੜਾ ਜੂਸ ਅਸੀਂ ਕੱਢਿਆ ਸੀ, ਬੀਜ ਜਿਹੜੇ ਨੇ ਉਹ ਸੁੱਟ ਦੇਣੇ ਨੇ ਤੇ ਜਿਹੜਾ ਜੂਸ ਸੀ ਉਹ ਵੀ ਨਿੰਬੂਆਂ ਦੇ ਵਿੱਚ ਐਡ ਕਰ ਦਿੱਤਾ ਹੈ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਅਸੀਂ ਬਾਕੀ ਚੀਜ਼ਾਂ ਇਹਦੇ ਵਿੱਚ ਐਡ ਕਰਾਂਗੇ। ਜਿਹੜਾ ਮਸਾਲਾ ਅਸੀਂ ਸਾਈਡ 'ਤੇ ਧਰਿਆ ਸੀ ਠੰਡਾ ਕਰਨ ਵਾਸਤੇ ਉਹਨੂੰ ਵੀ ਮੈਂ ਕ੍ਰਸ਼ ਕਰ ਲਿੱਤਾ ਹੈ ਤੇ ਇਹਨੂੰ ਵੀ ਸਾਰਾ ਦਾ ਸਾਰਾ ਮਸਾਲਾ ਇਹਦੇ ਵਿੱਚ ਐਡ ਕਰ ਦਿੱਤਾ ਹੈ। ਤੇ ਹੁਣ ਐਡ ਕਰਾਂਗੇ ਲਾਲ ਮਿਰਚਾਂ ਦਾ ਪਾਊਡਰ, ਦੇਗੀ ਮਿਰਚ ਹੈ, ਇਸ ਦੇ ਨਾਲ ਕਲਰ ਵੀ ਬਹੁਤ ਚੰਗਾ ਆਉਂਦਾ ਹੈ। ਕਾਲਾ ਨਮਕ ਹਾਜ਼ਮੇ ਵਾਸਤੇ ਬਹੁਤ ਚੰਗਾ ਹੈ ਤੇ ਤੁਸੀਂ ਜ਼ਰੂਰ ਐਡ ਕਰਨਾ। ਪਲੇਨ ਨਮਕ ਯਾਨੀ ਕਿ ਸੇਂਦਾ ਨਮਕ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇੱਕ ਵਾਰੀ ਇਹ ਚਟਨੀ ਬਣਾ ਲਈ ਤਾਂ ਤੁਸੀਂ ਬਾਰ-ਬਾਰ ਬਣਾਓਗੇ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਇੱਥੇ ਜਿਹੜੀ ਚੀਨੀ ਸੀ ਉਹ ਵੀ ਐਡ ਕਰ ਦਾਂਗੇ। 300 ਗ੍ਰਾਮ ਜਿੰਨੀ ਚੀਨੀ ਹੈ। ਤੁਸੀਂ ਮਿੱਠਾ ਘੱਟ ਜਾਂ ਜ਼ਿਆਦਾ ਕਰ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗਲੀ। ਤੇ ਗੁੜ ਵੀ ਐਡ ਕਰ ਦਾਂਗੇ। ਹੁਣ ਚੰਗੀ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਚੀਨੀ ਤੇ ਗੁੜ ਜਿਹੜਾ ਹੈ ਆਪੇ ਹੀ ਥੋੜ੍ਹਾ ਕਰਕੇ ਮੈਲਟ ਹੋਣ ਲੱਗੇਗਾ ਕਿਉਂਕਿ ਇਹਦੇ ਵਿੱਚ ਮੋਇਸਚਰ ਹੈ ਤਾਂ ਧੀਮੀ ਸਪੀਡ ਨਾਲ ਇਹ ਖੁਦ ਹੀ ਮੈਲਟ ਹੋ ਜਾਏਗਾ। ਇਹ ਚੀਨੀ ਤੇ ਗੁੜ ਜਿਹੜਾ ਹੈ ਇਸ ਚਟਨੀ ਨੂੰ ਪ੍ਰੀਜ਼ਰਵ ਕਰਨ ਵਾਸਤੇ ਬਹੁਤ ਹੈਲਪ ਕਰਦਾ ਹੈ। ਇਹਦੇ ਵਿੱਚ ਅਸੀਂ ਕੋਈ ਵੀ ਪ੍ਰੀਜ਼ਰਵੇਟਿਵ ਐਡ ਨਹੀਂ ਕੀਤਾ ਹੈ। ਤੁਸੀਂ ਵੇਖ ਸਕਦੇ ਹੋ ਚਟਨੀ ਦਾ ਕਲਰ ਹਲੇ ਲਾਈਟ ਹੈ ਤੇ ਜਿਵੇਂ ਇਹ ਰੈਡੀ ਹੁੰਦੀ ਜਾਏਗੀ ਇਹਦਾ ਜਿਹੜਾ ਕਲਰ ਹੈ ਉਹ ਚੇਂਜ ਹੁੰਦਾ ਜਾਏਗਾ। ਤੇ ਇਹਦੇ ਵਿੱਚ ਅਸੀਂ ਸਟਰਲਾਈਜ਼ ਜਾਰ ਲਵਾਂਗੇ। ਇਹਨੂੰ ਮੈਂ ਚੰਗੀ ਤਰ੍ਹਾਂ ਕਾਂਚ ਦੇ ਜਾਰ ਨੂੰ ਗਰਮ ਪਾਣੀ ਨਾਲ ਚੰਗੀ ਤਰ੍ਹਾਂ ਬੋਇਲ ਕਰਕੇ ਇਹਨੂੰ ਧੁੱਪ ਵਿੱਚ ਸੁਕਾ ਲਿਆ ਸੀ। ਚੰਗੀ ਤਰ੍ਹਾਂ ਸੁੱਕਾ ਹੋਣਾ ਚਾਹੀਦਾ ਹੈ। ਤੇ ਇਹ 1 ਲੀਟਰ ਦਾ ਜਾਰ ਹੈ, ਇਹਨੂੰ ਅਸੀਂ ਫਿਲ ਕਰ ਲਾਂਗੇ। ਤੇ ਇਹਦੇ ਵਿੱਚ ਅਸੀਂ ਹੋਰ ਕੋਈ ਪ੍ਰੀਜ਼ਰਵੇਟਿਵ ਐਡ ਨਹੀਂ ਕਰਨਾ ਤੇ ਕੋਈ ਆਇਲ ਵੀ ਨਹੀਂ ਪਾਣਾ ਤੇ ਚਟਨੀ ਬਿਲਕੁਲ ਵੀ ਖ਼ਰਾਬ ਨਹੀਂ ਹੋਣੀ। ਤੁਸੀਂ ਯਕੀਨ ਮੰਨੋ ਜੇ ਤੁਸੀਂ ਇਹ ਚਟਨੀ ਬਣਾਓਗੇ ਤਾਂ ਤੁਸੀਂ ਬਾਰ-ਬਾਰ ਇਹਨੂੰ ਬਣਾਉਣਾ ਚਾਹੋਗੇ। ਤੇ ਇੱਥੇ ਸਾਰੀ ਜਿਹੜੀ ਚਟਨੀ ਹੈ ਉਹ ਮੈਂ ਇਸ ਜਾਰ ਵਿੱਚ ਐਡ ਕਰ ਦਾਂਗੀ ਜਿੰਨੀ ਚਟਨੀ ਆਂਦੀ ਹੈ ਤੇ ਬਾਕੀ ਬਚੇ ਹੋਏ ਜਾਰ ਵਿੱਚ ਐਡ ਕਰ ਦਾਂਗੀ ਦੂਜੇ ਜਾਰ ਵਿੱਚ। ਤੇ ਇਹ 1 ਤੋਂ 1.5 ਲੀਟਰ ਦਾ ਜਾਰ ਹੈ ਤੇ ਇੱਕ ਛੋਟਾ ਜਾਰ ਵੀ ਫਿਲ ਕਰਾਂਗੇ। ਚਟਨੀ ਨੂੰ ਹੁਣ ਅਸੀਂ ਧੁੱਪ ਵਿੱਚ ਰੱਖਾਂਗੇ। ਜੇ ਤੁਸੀਂ ਧੁੱਪ ਵਿੱਚ ਨਹੀਂ ਰੱਖਣਾ ਚਾਹੁੰਦੇ ਤਾਂ ਰੂਮ ਟੈਂਪਰੇਚਰ 'ਤੇ ਰੱਖ ਸਕਦੇ ਹੋ। ਧੁੱਪੋਂ ਇਹ ਚਟਨੀ ਰੈਡੀ ਹੋ ਜਾਂਦੀ ਹੈ 10 ਤੋਂ 15 ਦਿਨਾਂ ਵਿੱਚ ਤੇ ਜਿਹੜੀ ਅਸੀਂ ਰੂਮ ਵਿੱਚ ਰੱਖਦੇ ਨੇ ਉਸ ਵਿੱਚ ਲੱਗਦੇ ਨੇ 20-25 ਦਿਨ ਕਿਉਂਕਿ ਹਲੇ ਤੁਸੀਂ ਚਟਨੀ ਟੇਸਟ ਕਰੋਗੇ ਤਾਂ ਕੌੜੀ ਲੱਗੇਗੀ, ਕੜਵੀ ਲੱਗੇਗੀ ਛਿਲਕੇ ਕਾਰਨ। ਬਟ ਜਦ ਤੁਸੀਂ ਥੋੜ੍ਹਾ ਟਾਈਮ ਬਾਅਦ ਇਹਨੂੰ ਚੈੱਕ ਕਰਦੇ ਰਹੋਗੇ ਤਾਂ ਕੌੜਾਪਨ ਦੂਰ ਹੁੰਦਾ ਜਾਏਗਾ। ਇਹ ਵੇਖੋ ਆਫਟਰ 10 ਡੇਜ਼ 10 ਦਿਨਾਂ ਬਾਅਦ ਚਟਨੀ ਦਾ ਕਲਰ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਹੋ ਗਿਆ ਹੈ ਤੇ ਚਟਨੀ ਜਿਹੜੀ ਹੈ ਉਹ ਰੈਡੀ ਹੋ ਚੁੱਕੀ ਹੈ ਤੇ ਛਿਲਕਾ ਵੀ ਜਿਹੜਾ ਹੈ ਉਹ ਪੂਰੀ ਤਰ੍ਹਾਂ ਕੁੱਕ ਹੋ ਚੁੱਕਾ ਹੈ। ਚੰਗੀ ਤਰ੍ਹਾਂ ਹਿਲਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਮਿੱਠਾ ਜਿਹੜਾ ਹੈ ਕਈ ਵਾਰ ਥੱਲੇ ਵਿੱਚ ਜਾ ਕੇ ਸੈੱਟ ਹੋ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਇਸ ਨੂੰ ਚੰਗੀ ਤਰ੍ਹਾਂ ਸ਼ੇਕ ਕਰਕੇ ਫਿਰ ਤੁਸੀਂ ਯੂਜ਼ ਕਰਨਾ ਹੈ ਤੇ ਧੁੱਪ ਵਿੱਚ ਵੀ ਬਾਰ-ਬਾਰ ਹਿਲਾਣਾ ਬਹੁਤ ਜ਼ਰੂਰੀ ਹੈ। ਤੇ ਸਟੀਲ ਦਾ ਚਮਚ ਇਹਦੇ ਵਿੱਚ ਕਦੇ ਨਾ ਛੱਡਣਾ। ਤੇ ਇੱਥੇ ਮੈਂ ਤੁਹਾਨੂੰ ਚਟਨੀ ਸਰਵ ਕਰਕੇ ਵਿਖਾਨੀ ਹਾਂ। ਇਹ ਵੇਖੋ ਕਿੰਨੀ ਸੋਹਣੀ ਬਣੀ ਹੈ ਤੇ ਸਿੰਪਲ ਨਮਕ ਦੇ ਪਰਾਂਠਿਆਂ ਨਾਲ, ਨੂਨ ਦੇ ਪਰਾਂਠਿਆਂ ਨਾਲ ਇਹ ਚਟਨੀ ਬਹੁਤ ਚੰਗੀ ਲੱਗਦੀ ਹੈ ਤੇ ਕਿਸੇ ਵੀ ਖਾਣੇ ਦੀ ਸ਼ਾਨ ਵਧਾਉਂਦੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਤੁਹਾਨੂੰ ਇਹ ਚਟਨੀ ਦੀ ਰੈਸਿਪੀ ਕਿਹੋ ਜਿਹੀ ਲੱਗੀ। ਜੇ ਤੁਹਾਨੂੰ ਮੇਰੀ ਰੈਸਿਪੀਜ਼ ਪਸੰਦ ਆ ਰਹੀਆਂ ਨੇ ਤਾਂ ਪਲੀਜ਼ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤੁਹਾਡਾ ਬਹੁਤ ਸ਼ੁਕਰੀਆ। ਥੈਂਕਸ ਫॉर ਵਾਚਿੰਗ। ਧੰਨਵਾਦ।